मेरे राम, मेरे राम।
कब की रत जो संत चरण मोड़
जो सारे का जीवन पढ़िए किसी अग में सिटिया, किसी पहाड़ा तो सिटिया, किसी गंगा की लहर सिट दिता, बन के जुड़ के दुनियादार जे हंताड़िया मारते पैण हम डुब जाएगा। कबीर डुबे कबीर साहब कहते नाना डुबना कितने है, गंग साइन कह गंभीर दलीर बाद कर बैठे कबीर, मन न डिगे तन काहे को डराए, चरण कमल के तले समाए, गंगा की लहर मेरी टुटी हुई है, पानी की छल आई लहर के नाल संगम पाए हुए कड़क कड़क करके टुट गए। चौंकड़ा मार के बैठे ने जगड़े हुए हैं, नामदेव की पोटली बन दी, हाथ जूड़ दिते, पैर जूड़ दिते, गोल करके ना शरीर का गोलाकार ते जूड़ के सिट दिता। साहिब गुरु ग्रंथ साहब महाराज पातशाह कहते और कहते जो नामदेव ने सिटिया हाथी दे अगे ते महावत नु किया गया फरमान कर दे कहते रे महावत तोहे डारो काट, रे महावत तोहे डारो काट, इसे तुरावो कालो चा तेनु तोरो हाथी नु ते कालो साथ नामदेव नु सत मर। एक जानवर तो बुझ गया कि इहदे अंदर नाम है, कि जिहड़े हाथी नू मार मार के महावत ने अंकस मार मार के तोड़ना चाहिया, हाथी अगे तुरदा मुड़ के पिछे आ जांदा, हस्त भाग के चीसा मारे। धन गुरु ग्रंथ साहिब महाराज पातशाह कहिंदे हाथी भज गया चीका मारन लग पे, ते अमूर्त के हो बलिहारे जिस दे उपर मैं चढ़ते पायो, इस मूर्त ने तो मैं जी दान बख्शे, हस्त भाग के चीसा मारे, हस्त भाग के चीसा मारे, का मूर्त के हो बलिहारे, का मूर्त के हो बलिहारे। हाथी नू मनुख का आकार सामने नजर आना कहते हाथी दिया अखा बड़िया छोटिया होंगे, हाथी दिया छोटिया अखा बड़िया चीजा बहुत छोटा ही समझदियां क्योंकि अखा छोटी, पर कहते जो नामदेव नूं इसने वेखिया नाम दे शरीर का आकार जिहड़ा खत्म हो गया, चानन ही चानन नजर आया, तो वह चानन नजर आया कह लगा यह तो मैं जी दान देने वाला परमात्मा इहदे हिरदे विच धारा बरसे बसदा पे, ये कैसी दुनिया है जिहड़ी परमात्मा नू जिहड़े परमात्मा दे भगतां नू नाम जपियां नू मरवाणा जा रही। एक पासे पोटली बन्नी ते हाथी आ रहा ते नामदेव उहनू वेख के प्रसन्न हो गए, आ जा ते नामदेव नू हाथी वेख के चीका मार के भज उठदा, हस्त भाग के चीसा मारे, क्या मूर्त कै हो बलिहारे, क्या अपराध संत है कीना, बाद कोट कुंचर को दीना, कुंचर कोट ले ले नमस्कारे, बुझी नहीं काजी अंधेहारे, तीन बार पतिया कर मीना, मन कठोर हलू ना पतीना, पर कठोर मन कितने मन ये दुख दे विच भी सुख मना रहे ने प्रसन्न हन, क्योंकि इन्हां नूं पता है जिहड़ा सामने बैठा जिहड़ा सामने आ रहा है ये तो मेरा रब है, किसी भी रूप के अंदर आ रहा पर इन्हें मारना नहीं, नजर तो आता पे मेरे वाल काल रूप बन के आता पे, पर जदों प्रसन्नता दे विच आ गए नामदेव कहन लगे कहते आ जाओ तुहाडा ही रूप है,
ਕਲਗੀ ਧਰ ਪਿਆਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਤਾਂ ਹੀ ਕਹਿ ਦਿੱਤਾ ਨਵੋ ਕਾਲ ਚੰਦੇ ਇਹ ਕਾਲ ਦੇ ਰੂਪ ਪਰਮਾਤਮਾ ਜਦੋਂ ਤੂੰ ਰੂਪ ਲੈ ਕੇ ਆਉਣਾ ਨਜ਼ਰ ਤਾਂ ਕਾਲ ਆਉਣਾ ਪਰ ਜਦੋਂ ਤੇਰੇ ਸਨਮੁਖ ਬਹਿ ਜਾਈਏ ਤੇ ਸਨਮੁਖ ਬਹਿ ਕੇ ਤੈਨੂੰ ਵੇਖੀਏ ਤੇ ਕਾਲ ਚੋਂ ਅਕਾਲ ਤੇ ਨਜ਼ਰ ਪਾਉਂਦੇ ਦਰਸ਼ਨ ਹੁੰਦੇ ਅੱਜ ਬਹੁਤ ਪਵਨ ਦਿਹਾੜੇ ਚੱਲ ਰਹੇ ਹਨ ਧੰਤਨ ਬਾਬਾ ਬੁੱਢਾ ਸਾਹਿਬ ਕੱਥੂ ਨੰਗਲ ਦਾ ਇਹ ਇਲਾਕਾ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਜਿਨ੍ਹਾਂ ਨੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਗੁਰਦੇਵ ਗਰੀਬ ਨਿਵਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਛੇਵੇਂ ਪਾਤਸ਼ਾਹੀ ਤੱਕ ਨਿਰੰਤਰ ਸੇਵਾ ਕੀਤੀ ਸੇਵਾ ਹੀ ਨਹੀਂ ਦੂਜੇ ਪਾਤਸ਼ਾਹ ਨੂੰ ਗੁਰਿਆਈ ਦਾ ਤਿਲਕ ਤੀਜੇ ਨੂੰ ਚੌਥੇ ਨੂੰ ਪੰਜਵੇਂ ਨੂੰ ਛੇਵੇਂ ਗੁਰਿਆਈ ਦਾ ਤਿਲਕ ਬਖਸ਼ਿਆ ਆਪ ਜੀ ਗੁਰਿਆਈ ਦਾ ਤਿਲਕ ਲਾਉਣ ਵਾਲੇ ਜਿਨ੍ਹਾਂ ਦੇ ਹੱਥਾਂ ਦੇ ਅੰਦਰ ਜਿਨ੍ਹਾਂ ਦੀਆਂ ਉਂਗਲਾਂ ਦੇ ਅੰਦਰ ਜਿਨ੍ਹਾਂ ਦੀਆਂ ਅੱਖਾਂ ਦੇ ਅੰਦਰ ਪਰਮਾਤਮਾ ਵਸਦਾ ਗੁਰੂ ਨਾਨਕ ਸਾਹਿਬ ਨੂੰ ਜਿਨ੍ਹਾਂ ਨੇ ਦੇਖਿਆ ਔਰ ਛੇਵੀਂ ਪਾਤਸ਼ਾਹੀ ਤੱਕ ਆਪ ਜੀ ਨੇ ਗੁਰਿਆਈ ਦਾ ਤਿਲਕ ਦਿੱਤਾ 125 ਸਾਲ ਦੀ ਉਮਰ ਲਮੇਰੀ ਤਾਂ ਆਪ ਜੀ ਨੇ ਸਿੱਖ ਜਗਤ ਦੇ ਸ਼ਹਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਪਹਿਲੇ ਗ੍ਰੰਥੀ ਸਿੰਘ ਸਾਹਿਬ ਜੀ ਦੀ ਸਥਾਪਨਾ ਆਪ ਜੀ ਨੂੰ ਔਰ ਆਪ ਜੀ ਨੂੰ ਸਰੋਪਾਓ ਵਜੋਂ ਇਹ ਸੇਵਾ ਮਿਲੀ ਇਹਨਾਂ ਦਾ ਦਿਹਾੜਾ ਵੀ ਇਹਨਾਂ ਦਿਨਾਂ ਦੇ ਵਿੱਚ ਚੱਲਦਾ ਪਿਆ ਮਨਾਇਆ ਜਾ ਰਿਹਾ ਬਹੁਤ ਖੂਬ ਚੜ੍ਹਦੀ ਕਲਾ ਦੇ ਅੰਦਰ ਤਾਂ ਪਾਤਸ਼ਾਹ ਗਰੀਬ ਨਿਵਾਜ ਗੁਰਦੇਵ ਅੱਜ ਉਸੇ ਸ਼ਬਦ ਨੂੰ ਫਰਮਾਨ ਕਰਦੇ ਪਏ ਨੇ ਕਿ ਮੇਰੇ ਰਾਮ ਹਰ ਜਨ ਕੇ ਹਮਲ ਜਾਏ ਕੇਸਾ ਕਾਤਰ ਚਵਰ ਧਮਾਵਾਂ ਚੜ੍ਹ ਧੂੜ ਮੁੱਖ ਨਾ ਮੈਂ ਉਹਨਾਂ ਦੇ ਚਰਨਾਂ ਦੀ ਧੂੜੀ ਮੁੱਖ ਤੇ ਲਾਵਾਂ ਮੈਂ ਆਪਣੇ ਕੇਸ ਜਿਹੜੇ ਹਨ ਉਹਨਾਂ ਤੇ ਚੌਰ ਬਣਾ ਕੇ ਢੁਲਾਵਾਂ ਨਿਮਰਤਾ ਐਨੀ ਹੋਵੇ ਕਿ ਨਾਮ ਜਪੀਏ ਨਾਮ ਤੱਟੀਏ ਜਿਹੜੇ ਤੇਰੀ ਸੇਵਾ ਅੰਦਰ ਲੱਗੇ ਪਾਤਸ਼ਾਹ ਉਹਨਾਂ ਹਰੀ ਕੇ ਜਨਾਂ ਤੋਂ ਮੈਂ ਵਾਰ ਨਹੀਂ ਕਰਾਂ ਮੇਰੇ ਨਾਮ ਹਰ ਜਨ ਕੇ ਹੋ ਬੰਦੇ ਹਰ ਕੇ ਸੰਤ ਸਤਿਗੁਰ ਸਤਿਪੁਰਖਾ ਜੋ ਬੋਲੇ ਹਰ ਹਰ ਬਾਣੀ ਪਾਤਸ਼ਾਹ ਨੇ ਕਿਹਾ ਉਹ ਸੰਤ ਨੂੰ ਜਿਹੜੇ ਤੇਰੀ ਬਾਣੀ ਬੋਲਦੇ ਹਰ ਕੈ ਸੰਤ ਸਤਿਗੁਰ ਸਤਿਪੁਰਖਾ ਜੋ ਬੋਲੇ ਹਰ ਹਰ ਬਾਣੀ ਜੋ ਜੋ ਕਹਿ ਸੁਣੇ ਸੋ ਮੁਕਤਾ ਹਮ ਕਿਸ ਕਹਿ ਸਤਿਗੁਰ ਬਾਣੀ ਜੋ ਕਹਿੰਦੇ ਹਨ ਜੋ ਸੁਣਦੇ ਹਨ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ ਗਰੀਬ ਨਿਵਾਜ ਸਾਹਿਬ ਮਹਾਰਾਜ ਗੁਰਦੇਵ ਬਖਸ਼ਿਸ਼ਾ ਕਰਮ ਰਾਜਾ ਸਭ ਕੁਛ ਪਾ ਕੇ ਇੰਨਾ ਰਾਜ ਭਾਗ ਹੰਢਾ ਕੇ ਮਖਮਲੀ ਸੇਜਾਂ ਤੇ ਸੌ ਕੇ ਜਿਹਦੇ ਆਸੇ ਪਾਸੇ ਦਾਸੀ ਤੇ ਦਾਸਰੇ ਪੱਖਾ ਝੱਲਣ ਵਾਲੇ ਔਰ ਉਹਨਾਂ ਦੇ ਕਮਰਿਆਂ ਨੂੰ ਮਹਿਲਾਂ ਨੂੰ ਸਜਾਉਣ ਵਾਲੇ ਸੇਵਕ ਚਾਕਰ ਜਿਹੜੇ ਹਨ ਅਨੇਕਾਂ ਹੀ ਹਨ ਪਰ ਰਾਜਾ ਰਾਜ ਸਿੰਘਾਸਨ ਤੇ ਬੈਠਾ ਵੀ ਦੁਖੀ ਤੇ ਪਰਮਾਤਮਾ ਦਾ ਜਨ ਪਰਮਾਤਮਾ ਦਾ ਸੇਵਕ ਭਾਗ ਛੜੇ ਹਰ ਸੰਤ ਤੁਮਾਰੇ ਜਿਨ ਕਰ ਧਨ ਹਰ ਨਾਮਾ ਜਿਨ੍ਹਾਂ ਦੇ ਘਰ ਦੇ ਅੰਦਰ ਧਨ ਦਾ ਨਾਮ ਹੈ ਔਰ ਨਾਮ ਰੂਪੀ ਧਨ ਨੇ ਸੰਸਾਰ ਨੂੰ ਵਰਸਾਇਆ ਰਾਜਾ ਕਿਸੇ ਨੂੰ ਕੁਝ ਨਹੀਂ ਦੇ ਕੇ ਗਿਆ ਆਪਣੇ ਜਨਰੇਸ਼ਨ ਤੱਕ ਆਪਣੀ ਹੀ ਪੀੜ੍ਹੀ ਤੱਕ ਰਹਿ ਗਿਆ ਉਹਦੀ ਪੀੜ੍ਹੀ ਆਸਤਾ ਆਸਤਾ ਖਤਮ ਹੋ ਗਈ ਜਿੰਨੇ ਰਾਜੇ ਸੰਸਾਰ ਦੇ ਆਏ ਉਹਨਾਂ ਦੀ ਪੀੜ੍ਹੀ ਖਤਮ ਹੋ ਗਈ ਦੁਨੀਆਂ ਦੇ ਅੰਦਰ ਇਤਿਹਾਸ ਮਿਟ ਗਿਆ ਦੂਜੀ ਤੇ ਚੌਥੀ ਪੀੜ੍ਹੀ ਤੋਂ ਬਾਅਦ ਪਰ ਜਿਹੜੇ ਹਰੀ ਪਰਮਾਤਮਾ ਦੇ ਸੇਵਕ ਹਨ ਉਹਨਾਂ ਦੀ ਪੀੜ੍ਹੀ ਜਿਹੜੀ ਹਰ ਜੁਗੋ ਜੁਗੋ ਜੁਗ ਜੁਗੋ ਜੁਗੋ ਗੁਰ ਪੀੜ੍ਹੀ ਸਦਾ ਚੱਲਦੀ ਉਹਨਾਂ ਦੀ ਪੀੜ੍ਹੀ ਸਦਾ ਚੱਲਦੀ ਪਈ ਬਾਬਾ ਬੁੱਢਾ ਸਾਹਿਬ ਜੀ ਦੀ ਪੀੜ੍ਹੀ ਤੇ ਚੱਲਦੀ ਆਉਣੀ ਗ੍ਰੰਥੀ ਸਿੰਘ ਸਾਹਿਬਾਨਾਂ ਦੀ ਰਹਿੰਦੇ ਸੰਸਾਰ ਤੱਕ ਪੀੜ੍ਹੀ ਚੱਲਦੀ ਹੈ ਪਰ ਰਾਜਿਆਂ ਦੀ ਪੀੜ੍ਹੀਆਂ ਖਤਮ ਹੋ ਗਈ ਨਾ ਔਰੰਗਜ਼ੇਬ ਦੀ ਪੀੜ੍ਹੀ ਰਹੀ ਸਿਕੰਦਰ ਦੀ ਪੀੜ੍ਹੀ ਨਹੀਂ ਰਹੀ ਸੰਸਾਰ ਦੇ ਅੰਦਰ ਜਿੰਨੇ ਵੱਡੇ ਵੱਡੇ ਰਾਜੇ ਅਕਬਰ ਦੀ ਰਹੀ ਕਿਸੇ ਦੀ ਪੀੜ੍ਹੀ ਸੰਸਾਰ ਅੰਦਰ ਨਹੀਂ ਰਹੀ ਨਾ ਅਬਦਾਲੀ ਦੀ ਰਹੀ ਨਾ ਅੱਜ ਦੇ ਸੰਸਾਰ ਦੇ ਰਾਜੇ ਜਿਨ੍ਹਾਂ ਨੂੰ ਮਾਣ ਹੈ ਉਹਨਾਂ ਦੀ ਵੀ ਨਹੀਂ ਰਹਿਣੀ ਪੀੜ੍ਹੀ ਕੁਲਾਂ ਨਾਸ਼ ਹੋ ਜਾਂਦੀਆਂ ਕੁਲਾਂ ਚੱਲਦੀਆਂ ਕੇਵਲ ਨਾਮ ਜਪਣ ਵਾਲੇ ਦੀਆਂ ਐਸੇ ਗੁਰਦੇਵ ਪਾਤਸ਼ਾਹ ਜੀ ਦੇ ਉਹਨਾਂ ਭਗਤਾਂ ਤੋਂ ਕੁਰਬਾਨ ਜਾਈਏ ਜੋ ਹਰ ਹਰ ਬੋਲਦੇ ਹਨ ਪਰਮਾਤਮਾ ਦੀ ਬਾਣੀ ਬੋਲਦੇ ਹਨ ਉਹਨਾਂ ਤੋਂ ਹਮੇਸ਼ਾ ਵਾਰਨੇ ਜਾਈਏ ਮੇਰੇ ਰਾਮ।